ਅੱਜ ਦੇ ਕਈ ਅਖਬਾਰਾਂ 'ਚ ਆਇਆ ਕਿ ਰਾਹੁਲ ਗਾਂਧੀ ਦੇ ਨਾਲ ਪੂਰੀ ਕੈਪਟਨ ਅਮਰਿੰਦਰ ਸਿੰਘ ਦੀ ਗੱਲਬਾਤ ਹੋਈ ਆ, ਇਹ ਬੇਅਦਬੀ ਦੇ ਮੁੱਦੇ ਉੱਤੇ ਕੀ ਐਕਸ਼ਨ ਲੈਣਾ, ਅਤੇ ਲਗਾਤਾਰ ਰਾਹੁਲ ਗਾਂਧੀ ਇਹਦੇ ਵਿੱਚ ਪੂਰੀ ਇਹਦੇ 'ਤੇ ਖਬਰ ਰੱਖ ਰਿਹਾ। ਅਤੇ ਰਾਹੁਲ ਗਾਂਧੀ ਨੇ ਕਿਹਾ ਕਿ ਲੋਕ ਸਭਾ ਦੇ ਇਲੈਕਸ਼ਨ ਨੇੜੇ ਆ ਗਏ ਅਤੇ ਤੁਸੀਂ ਲੋਕ ਸਭਾ ਦੇ ਇਲੈਕਸ਼ਨ ਵਿੱਚ ਬਾਦਲਾਂ 'ਤੇ ਅਤੇ ਅਕਾਲੀ ਦਲ ਦੇ ਉੱਤੇ ਪੂਰਾ ਅਟੈਕ ਕਰੋ। ਪਰ ਉਹ ਜਿਹੜਾ ਅਟੈਕ ਉਹ ਪੋਲੀਟੀਕਲ ਸਿਰਫ ਸਿਆਸੀ ਕਰਨੇ ਚਾਹੁੰਦੇ ਆ, ਉਹ ਇਹਨਾਂ ਦੇ ਦੋਸ਼ੀਆਂ ਦੇ ਖਿਲਾਫ਼ ਐਕਸ਼ਨ ਨਹੀਂ ਲੈਣਾ ਚਾਹੁੰਦੇ। ਜੋ ਵਿਧਾਨ ਸਭਾ ਦੇ ਵਿੱਚ 5 ਮੰਤਰੀਆਂ ਨੇ ਜੋ ਵੱਡੇ ਵੱਡੇ ਭਾਸ਼ਣ ਦਿੱਤੇ ਅਤੇ ਕਿਹਾ ਕਿ ਰਣਜੀਤ ਸਿੰਘ ਕਮਿਸ਼ਨ ਦੇ ਵਿੱਚ ਜੋ ਇਹਨਾਂ ਤਿੰਨਾਂ ਨੂੰ ਉਦੋਂ ਦੇ DGP ਸਮੇਤ ਸਿੰਘ ਸੈਣੀ, ਉਦੋਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਨਾਲੇ ਰਾਮ ਰਹੀਮ ਨੂੰ ਕਿਹਾ ਕਿ ਜ਼ਿੰਮੇਵਾਰ ਆ ਅਤੇ ਇਹਨਾਂ ਉੱਤੇ ਕੇਸ ਚਲਾਏ ਜਾਣ, 5 ਮੰਤਰੀਆਂ ਨੇ ਕਿਹਾ। ਪਰ ਇਹ ਜਿਹੜੇ ਉਸ ਤੋਂ ਬਾਅਦ ਇਹਦੇ 'ਤੇ ਕੋਈ ਐਲਾਨ ਨਹੀਂ ਹੋਇਆ, ਇਹ 'ਤੇ ਕੋਈ ਉਹਨਾਂ ਨੇ ਇਕੱਲੇ CBI ਤੋਂ ਕੇਸ ਵਾਪਸ ਮੰਗਾ ਲਏ, ਇਸ ਦੇ ਉੱਪਰ ਕੋਈ ਐਲਾਨ ਨਹੀਂ ਕੀਤਾ ਕਿ ਮੁਲਜ਼ਮ ਬਣਾਏ ਜਾਣਗੇ। ਹੁਣ ਇਸ ਗੱਲ ਤੋਂ ਸਾਫ਼ ਜ਼ਾਹਰ ਹੋ ਗਿਆ ਕਿ ਇਹ ਰਾਹੁਲ ਗਾਂਧੀ ਨਹੀਂ ਚਾਹੁੰਦਾ ਕਿ ਇਹਨਾਂ ਨੂੰ ਮੁਲਜ਼ਮ ਬਣਾਇਆ ਜਾਵੇ, ਕਿ ਇਹਨਾਂ ਦੇ ਉੱਤੇ ਕੋਈ ਕੇਸ ਚਲਾਏ ਜਾਣ। ਹੁਣ ਜੋ ਪੰਜੇ ਮੰਤਰੀ ਉਹ ਵੀ ਚੁੱਪ ਕਰ ਗਏ, ਉਹਨਾਂ 'ਚੋਂ ਵੀ ਕੋਈ ਨਹੀਂ ਬੋਲ ਰਿਹਾ। ਇਹ ਰਾਹੁਲ ਗਾਂਧੀ ਦਾ ਡੰਡਾ ਜਿਹਦੇ ਕਰਕੇ ਉਹ ਨਹੀਂ ਬੋਲ ਰਿਹਾ। ਰਾਹੁਲ ਗਾਂਧੀ ਦਾ ਫੈਸਲਾ ਇਹ ਕਿ ਇਹਨਾਂ ਨੂੰ ਕੋਈ ਮੁਲਜ਼ਮ ਨਹੀਂ ਬਣਾਉਣਾ, ਕੇਸ ਨਹੀਂ ਚਲਾਉਣੇ, ਇਹ ਤਾਂ ਤੁਸੀਂ ਸਿਰਫ ਸਿਆਸੀ ਤੌਰ 'ਤੇ ਮੁੱਦੇ ਨੂੰ ਵਰਤੋ। ਇਹ ਬੜੇ ਅਫਸੋਸ ਦੀ ਗੱਲ ਆ ਕਿ ਇਹ ਕਾਂਗਰਸ ਇਸ ਮੁੱਦੇ ਨੂੰ ਸਿਰਫ ਅਤੇ ਸਿਰਫ ਸਿਆਸੀ ਤੌਰ 'ਤੇ ਵਰਤਣਾ ਚਾਹੁੰਦੀ ਆ, ਇਨਸਾਫ਼ ਨਹੀਂ ਕਰਨਾ ਚਾਹੁੰਦੀ, ਇੱਥੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਿਵਾਉਣਾ ਚਾਹੁੰਦੀ। ਕੱਲ੍ਹ ਸੁਨੀਲ ਜਾਖੜ ਨੇ ਇਹ ਗੱਲ ਕਹੀ ਕਿ ਜੀ ਫੂਲਕਾ ਜੀ ਨੇ 84 ਦੇ ਵਿੱਚ ਤਾਂ ਕਿਸੇ ਨੂੰ 34 'ਚ ਸਜ਼ਾ ਨਹੀਂ ਦਵਾਈ। ਕਾਂਗਰਸ ਦਾ ਪ੍ਰਧਾਨ ਇਹ ਗੱਲ ਕਹੇ ਬੜੇ ਅਫਸੋਸ ਦੀ ਗੱਲ। ਕਾਂਗਰਸ ਦੀ ਸਰਕਾਰ, ਕਾਂਗਰਸ ਨੇ ਉੱਥੇ ਵੱਡੇ ਉਹਨਾਂ ਨੂੰ ਦੋਸ਼ੀਆਂ ਨੂੰ ਉੱਚੀਆਂ ਉੱਚੀਆਂ ਪਦਵੀਆਂ ਦਿੱਤੀਆਂ, ਉਹਨਾਂ ਨੂੰ ਮੰਤਰੀ ਬਣਾ ਕੇ ਰੱਖਿਆ। ਸਜ਼ਾ ਦਿਵਾਉਣਾ ਸਰਕਾਰ ਦਾ ਕੰਮ ਹੁੰਦਾ, ਸਰਕਾਰ ਦਾ। ਮੈਂ ਤਾਂ ਪੀੜਤਾਂ ਦਾ ਵਕੀਲ ਹਾਂ ਅਤੇ ਕਾਂਗਰਸ ਉਹਨਾਂ ਨੂੰ ਬਚਾਉਣ 'ਤੇ ਲੱਗੀ ਰਹੀ, ਇਹੋ ਕੁਛ ਇਹ ਹੁਣ ਇੱਥੇ ਪੰਜਾਬ 'ਚ ਮੈਂ ਲੱਗਦੀ ਕਰਨ ਲੱਗ ਗਿਆ। ਇਹ ਦਿੱਲੀ ਦੇ ਵਿੱਚ ਵੀ ਇਹਨਾਂ ਨੇ 84 ਵਿੱਚ ਵੀ ਇਹਨਾਂ ਨੇ ਕਮਿਸ਼ਨ ਹੀ ਬਣਾਇਆ ਕਾਂਗਰਸ ਨੇ, ਇੱਕ ਤੋਂ ਬਾਅਦ ਦੂਜਾ, ਜਾਂਚ 'ਤੇ ਜਾਂਚ, ਜਾਂਚ 'ਤੇ ਜਾਂਚ। ਕਾਂਗਰਸ ਸਰਕਾਰ ਹੁਣ ਪੰਜਾਬ ਦੇ ਵਿੱਚ ਬੇਅਦਬੀ 'ਤੇ ਵੀ ਇਹਨਾਂ ਨੇ ਇਹੋ ਰੁੱਖ ਬਣਾ ਲਿਆ, ਜਾਂਚ 'ਤੇ ਜਾਂਚ, ਜਾਂਚ 'ਤੇ ਜਾਂਚ। ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ, ਉਹਦੇ 'ਤੇ ਪਬਲਿਕ ਨੂੰ, ਲੋਕਾਂ ਨੂੰ, ਸਭ ਨੂੰ ਕਹਿਤਾ ਕਿ ਆਹ ਦੇਖੋ ਜੀ, ਇਹਨਾਂ ਨੇ ਕਿਹਾ ਕਿ ਬਾਦਲ ਕਸੂਰਵਾਰ ਆ, ਸਮੇਤ ਸਿੰਘ ਸੈਣੀ ਕਸੂਰਵਾਰ ਆ। ਪਰ ਉਸ ਤੋਂ ਬਾਅਦ ਜੋ ਕੇਸ ਚਲਾਉਣ ਦੀ ਵਾਰੀ ਆਈ, ਇਹ ਹੁਣ ਨਵੀਂ ਜਾਂਚ, ਇਹ ਹੁਣ SIT ਕਰੂਗੀ। ਅਤੇ ਜੇ ਰਣਜੀਤ ਸਿੰਘ ਕਮਿਸ਼ਨ ਕਾਹਦੇ ਵਾਸਤੇ ਬਣਾਇਆ ਸੀ ਜੇ SIT ਨੇ ਕਰਨਾ ਸੀ? ਕਿਉਂਕਿ ਕਮਿਸ਼ਨ ਦੀ ਰਿਪੋਰਟ ਸਰਕਾਰ ਨੇ ਮੰਨੀ ਹੁੰਦੀ ਆ, ਸਰਕਾਰ ਨੇ ਉੱਤੇ ਫੈਸਲਾ ਦੇਣਾ ਹੁੰਦਾ ਬਾਅਦ ਦੇ ਵਿੱਚ ਕਿ ਕਿਹਨੂੰ ਮੁਲਜ਼ਮ ਬਣਾਉਣਾ, ਕਮਿਸ਼ਨ ਦੀ ਜੋ ਸਿਫਾਰਿਸ਼ ਆ ਉਹਦੇ ਬਣਾ ਦੇ ਉੱਤੇ। ਪਰ ਇਹਨਾਂ ਨੇ ਹੁਣ ਅਗਲੀ ਜਾਂਚ ਦੇ ਵਿੱਚ, ਕੱਲ੍ਹ ਸਿੱਧੂ ਸਾਹਿਬ ਨੇ ਕਿਹਾ 3-4-5 ਮਹੀਨੇ ਲੱਗ ਜਾਣਗੇ। ਜੇਕਰ 3-4-5 ਮਹੀਨੇ ਲੱਗਣੇ ਸੀ, ਕੀ ਤੁਹਾਨੂੰ ਉਸ ਟਾਈਮ ਬੋਲਣ ਵੇਲੇ ਨਹੀਂ ਸੀ ਪਤਾ, ਜਦੋਂ ਤੁਸੀਂ ਉੱਥੇ ਭਾਸ਼ਣ ਦਿੱਤੇ ਕਿ ਕਿਹਾ ਕਿ ਇਹਨਾਂ ਨੂੰ ਹੁਣੇ ਗ੍ਰਿਫਤਾਰ ਕਰੋ, ਹੁਣੇ ਲਿਆ ਕੇ ਕਸਟੋਡੀਅਲ ਇੰਟੈਰੋਗੇਸ਼ਨ ਕਰੋ, ਗ੍ਰਿਫਤਾਰੀ ਤੋਂ ਬਾਅਦ ਜਾਂਚ ਕਰੋ, ਅਤੇ ਕੀ ਤੁਹਾਨੂੰ ਉਦੋਂ ਨਹੀਂ ਸੀ ਪਤਾ? ਉਦੋਂ ਤਾਂ ਤੁਸੀਂ ਕਿਹਾ ਹੁਣੇ ਕਰੋ ਜੀ, ਐਂ ਲੱਗ ਰਿਹਾ ਸੀ ਅੱਜ ਰਾਤ ਨੂੰ ਹੀ ਇਹਨਾਂ ਨੇ ਹੁਣੇ ਮੁਲਜ਼ਮ ਬਣਾ ਦੇਣਾ, ਅੱਜ ਰਾਤ ਨੂੰ ਹੀ ਸੁਮੇਸ਼ ਸਿੰਘ ਸੈਣੀ ਅਤੇ ਪ੍ਰਕਾਸ਼ ਸਿੰਘ ਬਾਦਲ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲੈਣਾ, ਇਹਨਾਂ ਨੇ ਕੱਲ੍ਹ ਨੂੰ ਜਾਂਚ ਕਰ ਲੈਣੀ ਹੈ। ਪਰ ਉਹ ਅੱਜ ਸਿੱਧੂ ਸਾਹਿਬ ਵੀ ਚੁੱਪ ਕਰ ਗਏ, ਕਿਉਂਕਿ ਮੈਨੂੰ ਲੱਗਦੀ ਹੈ ਰਾਹੁਲ ਗਾਂਧੀ ਦਾ ਜਦੋਂ ਸਭ ਨੂੰ ਪਤਾ ਚੱਲਿਆ ਨਾ ਉੱਥੋਂ ਡੰਡਾ ਪਿਆ, ਇਹ ਸਾਰੇ ਦੇ ਸਾਰੇ ਚੁੱਪ ਕਰ ਗਏ। ਅੱਜ ਕੋਈ ਨਹੀਂ ਗੱਲ ਕਰ ਰਿਹਾ ਕਿ ਇਹਨਾਂ ਕੇਸਾਂ ਦੇ ਵਿੱਚ ਉਹਨਾਂ ਨੂੰ
ਉਹਨਾਂ ਨੂੰ ਮੁਲਜ਼ਮ ਬਣਾਓ। ਇਹ ਕੇਸਾਂ ਦੇ ਵਿੱਚ ਦੋ ਕੇਸ ਇਹ ਜਿਹੜੇ ਨੇ ਗੋਲੀ ਚਲਾਉਣ ਵਾਲੇ ਬਹਿਬਲ ਕਲਾਂ ਅਤੇ ਕੋਟਕਪੂਰਾ ਦੇ, ਇਹ ਦੋਨੋਂ ਕੇਸ ਪੰਜਾਬ ਪੁਲਿਸ ਕੋਲ ਨੇ, ਇਹ ਸੀ ਬੀ ਆਈ ਕੋਲ ਨਹੀਂ ਹਨ। ਸੀ ਬੀ ਆਈ ਕੋਲ ਬੇਅਦਬੀ ਦੇ ਕੇਸ ਨੇ। ਇਹਨਾਂ ਕੇਸਾਂ ਦੇ ਵਿੱਚ ਪੰਜਾਬ ਸਰਕਾਰ ਨੇ ਐਕਸ਼ਨ ਲੈਣਾ ਜੋ ਵੀ ਲੈਣਾ, ਅਤੇ ਉਹਦੇ ਵਿੱਚ ਇਹਨਾਂ ਨੂੰ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਬੇਸ 'ਤੇ ਪੰਜਾਬ ਸਰਕਾਰ ਉਸੇ ਦਿਨ ਫੈਸਲਾ ਵੀ ਕਰ ਸਕਦੀ ਸੀ ਕਿ ਇਹ ਸਮੀਰ ਸਿੰਘ ਸੈਣੀ ਅਤੇ ਪ੍ਰਕਾਸ਼ ਸਿੰਘ ਬਾਦਲ ਨੂੰ ਅਸੀਂ ਵਿੱਚ ਮੁਲਜ਼ਮ ਬਣਾਉਂਦੇ ਹਾਂ, ਅਤੇ ਹੁਣ ਵੀ ਕਿਸੇ ਵੀ ਦਿਨ ਫੈਸਲਾ ਕਰ ਸਕਦੇ ਹਾਂ। ਮੈਂ ਜੇਕਰ ਇਹ ਚਾਹੁੰਦੇ ਪੰਜੋ ਮੰਤਰੀ ਜਿਹਨਾਂ ਨੇ ਸੀਨੀਅਰ ਮੰਤਰੀਆਂ ਨੇ ਉੱਥੇ ਭਾਸ਼ਣ ਦਿੱਤੇ ਆ ਕਿ ਇਹਨਾਂ ਨੂੰ ਮੁਲਜ਼ਮ ਬਣਾਉਣਾ ਚਾਹੀਦਾ, ਉਹ ਚਾਹੁਣ ਤਾਂ 5 ਦਿਨ ਬਹੁਤ ਆ, 5 ਦਿਨਾਂ ਦੇ ਵਿੱਚ ਵੀ ਕਰਾ ਸਕਦੇ ਆ, ਪਰ ਮੈਂ ਇਹਨਾਂ ਨੂੰ 15 ਦਿਨ ਦਾ ਅਲਟੀਮੇਟਮ ਦਿੱਤਾ ਕਿ 15 ਦਿਨ ਦੇ ਵਿੱਚ ਤੁਸੀਂ ਸਰਕਾਰ ਤੋਂ ਫੈਸਲਾ ਕਰਵਾਓ ਕਿ ਸਮੀਰ ਸਿੰਘ ਸੈਣੀ ਅਤੇ ਪ੍ਰਕਾਸ਼ ਸਿੰਘ ਬਾਦਲ ਨੂੰ ਇਹਨਾਂ ਕੇਸਾਂ 'ਚ ਮੁਲਜ਼ਮ ਬਣਾਇਆ। ਜੇ ਤੁਸੀਂ ਨਹੀਂ ਕਰਵਾ ਸਕਦੇ ਤਾਂ ਤੁਹਾਡਾ ਉੱਥੇ ਬੈਠਣ ਦਾ ਕੋਈ ਹੱਕ ਨਹੀਂ, ਅਸਤੀਫਾ ਦਿਓ। 16 ਸਤੰਬਰ ਨੂੰ ਅਸਤੀਫਿਆਂ ਦਾ ਦੌਰ ਮੈਂ ਸ਼ੁਰੂ ਕਰੂੰਗਾ, ਮੈਂ 16 ਸਤੰਬਰ ਨੂੰ ਆਪਣਾ ਅਸਤੀਫਾ ਦੇਣਾ ਅਤੇ ਇਹਨਾਂ ਨੂੰ ਵੀ ਕਹਿਣਾ ਕਿ ਇਹ ਵੀ ਦੇਣ। ਮੈਂ ਅੱਜ ਇਹ ਫਿਰ ਰਿਪੀਟ ਕਰਦਾ, ਜੇਕਰ ਇਹਨਾਂ ਨੇ 15 ਸਤੰਬਰ ਤੱਕ ਇਹਨਾਂ ਦੋਨਾਂ ਨੂੰ ਦੋਸ਼ੀ ਨਾ ਬਣਾਇਆ, ਸਮੀਰ ਸਿੰਘ ਸੈਣੀ ਅਤੇ ਪ੍ਰਕਾਸ਼ ਸਿੰਘ ਬਾਦਲ ਨੂੰ ਦੋਸ਼ੀ ਬਣਾਉਣ ਦਾ ਐਲਾਨ ਨਾ ਕੀਤਾ, ਤਾਂ 16 ਸਤੰਬਰ ਨੂੰ ਮੈਂ ਆਪਣਾ ਅਸਤੀਫਾ ਦਊਂ। 16 ਸਤੰਬਰ ਨੂੰ ਜਾ ਕੇ ਦਰਬਾਰ ਸਾਹਿਬ ਜਾ ਕੇ ਮੈਂ ਆਪਣਾ ਅਸਤੀਫਾ ਗੁਰੂ ਦੇ ਚਰਨਾਂ 'ਚ ਰੱਖੂਗਾ, ਅਤੇ ਅਗਲਾ ਵਰਕਿੰਗ ਡੇ ਆ ਸੋਮਵਾਰ, ਉਦੋਂ ਮੈਂ ਸਰਕਾਰੀ ਦਫ਼ਤਰਾਂ ਦੇ ਵਿੱਚ ਆਪਣਾ ਅਸਤੀਫਾ ਭੇਜ ਦਊਂਗਾ। ਅਗਲੀ ਗੱਲ, ਜੋ ਪ੍ਰਕਾਸ਼ ਸਿੰਘ ਬਾਦਲ ਅਤੇ ਉਹਨਾਂ ਦੇ ਕੁਛ ਹੋਰ ਲੀਡਰਾਂ ਨੇ, ਅਕਾਲੀ ਦਲ ਨੇ ਕਿਹਾ ਕਿ ਇਹ ਤਾਂ ਇੱਥੇ ਪਤਾ ਨਹੀਂ ਫਿਰਕਾ ਪ੍ਰਸਤੂ ਵੱਧ ਜੂਗਾ, ਪਤਾ ਨਹੀਂ ਇੱਥੇ ਕਿਊਮੂਲਰ ਟੈਨਸ਼ਨ ਹੋ ਜਾਏਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿਸ ਬਣਾ ਦੇ ਉੱਤੇ ਇਹ ਜਿਹੀਆਂ ਗੱਲਾਂ ਕਹਿ ਰਹੇ ਆ। ਇਹ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ, ਪੰਜਾਬੀ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਨਾ ਕਿ ਇਕੱਲੇ ਸਿੱਖ, ਪੰਜਾਬੀ ਹਿੰਦੂ ਵੀ, ਅਤੇ ਪੰਜਾਬ ਦੇ ਜੋ ਵੀ ਰਹਿਣ ਵਾਲੇ ਸਾਰੇ ਮੰਨਦੇ ਆ। ਪੰਜਾਬੀ ਹਿੰਦੂ ਚਾਹੇ ਜਿੱਥੇ ਮਰਜ਼ੀ, ਚਾਹੇ ਬਾਹਰਲੇ ਮੁਲਕਾਂ 'ਚ ਬੈਠੇ ਹੋਣ, ਕਿਤੇ ਵੀ ਬੈਠੇ ਹੋਣ, ਉਹ ਜਦੋਂ ਵੀ ਉਹਨਾਂ ਨੇ ਕੋਈ ਵੀ ਕੰਮ ਨਵਾਂ ਕਰਨਾ ਤਾਂ ਸਭ ਤੋਂ ਪਹਿਲਾਂ ਜਾ ਕੇ ਮੱਥਾ ਗੁਰੂ ਗ੍ਰੰਥ ਸਾਹਿਬ ਕੇ ਟੇਕਦੇ ਆ। ਤੋ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਰਿਆਂ ਦੇ ਦਿਲਾਂ ਨੂੰ ਲੱਗੀ ਵੀ ਆ, ਅਤੇ ਇਹ ਜੇ ਬਾਦਲ ਦੇ ਖਿਲਾਫ਼ ਕੇਸ ਚਲਾਤਾ ਅਤੇ ਫਿਰਕਾ ਪ੍ਰਸਤੂ ਇੱਥੇ ਕੀ ਆ ਜੀ, ਕਿਹੜੀ ਗੱਲ ਆ? ਅਤੇ ਇਹ ਬਿਲਕੁਲ ਇਹ ਗਲਤ ਗੱਲ ਆ, ਇਹ ਲੋਕਾਂ ਨੂੰ ਘਬਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਅਗਲੀ ਗੱਲ ਮੈਂ ਇੱਕ ਹੋਰ ਕਹਿ ਦਿਆਂ, ਪ੍ਰਕਾਸ਼ ਸਿੰਘ ਬਾਦਲ ਦਾ ਅੱਜ ਬਿਆਨ ਆਇਆ ਕਿ ਬਹਿਬਲ ਕਲਾਂ ਦੇ ਵਿੱਚ ਮੈਂ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਅਤੇ ਕੋਟਕਪੂਰਾ ਉਦੋਂ ਪਹਿਲਾਂ ਹੋਇਆ, ਬਹਿਬਲ ਕਲਾਂ ਤੋਂ ਪਹਿਲਾਂ ਸਵੇਰੇ ਸਵੇਰੇ ਦਾ ਕੋਟਕਪੂਰਾ ਹੋਇਆ, ਜਿੱਥੋਂ ਦੇ ਧਰਨੇ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਆਪਣੇ ਆਪ ਉੱਠਣ ਨੂੰ ਤਿਆਰ ਹਾਂ, ਸਾਡੀ ਗ੍ਰਿਫਤਾਰੀ ਕਰੋ। ਉਹ ਕੋਟਕਪੂਰਾ ਦੇ ਵਿੱਚੋਂ ਜਿਹੜੇ ਟੈਲੀਫੋਨ ਕਾਲ ਹੋਈਆਂ ਮੁੱਖ ਮੰਤਰੀ ਦੀਆਂ, ਗੱਲਾਂ ਉੱਥੇ ਹੋਈਆਂ, ਉੱਥੇ ਸ਼ਾਂਤੀਮਈ ਜਿਹੜੇ ਗ੍ਰਿਫਤਾਰੀਆਂ ਆਪਣੇ ਆਪ ਦੇਣ ਨੂੰ ਤਿਆਰ ਆ, ਉੱਥੇ ਪੁਲਿਸ ਨੂੰ ਹੁਕਮ ਕਰਕੇ ਕਿ ਗ੍ਰਿਫਤਾਰ ਨਹੀਂ ਕਰਨਾ, ਇਹਨਾਂ 'ਤੇ ਧੱਕਾ ਕਰਨਾ, ਉੱਥੇ ਧੱਕਾ ਕੀਤਾ, ਉੱਥੇ ਗੋਲੀ ਚਲਾਈ, ਉੱਥੇ ਕਈ ਬੰਦੇ ਗੋਲੀਆਂ ਦੇ ਨਾਲ ਜ਼ਖਮੀ ਵੀ ਹੋਏ, ਅਤੇ ਪੁਲਿਸ ਦਾ ਕੋਈ ਰਿਕਾਰਡ ਨਹੀਂ ਕਿਸਨੇ ਗੋਲੀ ਚਲਾਈ ਆ, ਕਿਸਨੇ ਹੁਕਮ ਦਿੱਤਾ। ਤਾਂ ਇਹ ਗੋਲੀ ਚਲਾਉਣੀ ਐਸੀ ਹੋਈ ਜੈਸੇ ਕਿ ਗੁੰਡਿਆਂ ਨੇ, ਗੈਂਗਸਟਰ ਨੇ ਗੋਲੀ ਚਲਾਈ ਆ, ਉਸ ਤਰ੍ਹਾਂ ਦਾ। ਅਤੇ ਉਹਨਾਂ ਜਿਹਨੇ ਵੀ ਇਹ ਗੋਲੀ ਚਲਾਈ ਆ ਉਹਦੇ 'ਤੇ ਕਤਲ ਦਾ ਕੇਸ, ਉਹਦੇ 'ਤੇ ਉੱਥੇ 307 ਦਾ ਹੈ, 307 ਦਾ ਕੇਸ ਉਹਨਾਂ 'ਤੇ ਰਜਿਸਟਰ ਆ। ਉਹਦੇ ਜਿਹੜੇ ਮੁਲਜ਼ਮ ਬਣਾਇਆ ਹੁਣ ਤੱਕ, ਛੋਟੇ ਛੋਟੇ ਮੁਲਜ਼ਮ ਬਣਾਇਆ, 2 ਸਬ ਇੰਸਪੈਕਟਰ, 1 ਇੰਸਪੈਕਟਰ ਅਤੇ 1 SP, ਉਹਦੇ ਵਿੱਚ ਮੁਲਜ਼ਮ ਨਾਲ ਸਮੇਸ਼ ਸਿੰਘ ਸੈਣੀ ਅਤੇ ਪ੍ਰਕਾਸ਼ ਸਿੰਘ ਬਾਦਲ ਵੀ ਨਾਲ ਐਡ ਹੋਣੇ ਚਾਹੀਦੇ ਆ। ਮੈਂ ਇਕੱਲੇ ਨੇ ਅਸਤੀਫਾ ਦੇਣਾ, ਆਪਦੇ ਵਿਧਾਇਕ ਅਸਤੀਫਾ ਨਹੀਂ ਦੇ ਰਹੇ, ਮੈਂ ਇਕੱਲਾ ਦੇ ਰਿਹਾ, ਉਹ ਵੀ ਇਹਨਾਂ ਦੇ ਕੰਨੀ ਕੱਢਣ ਨੂੰ, ਇਹਨਾਂ ਨੂੰ ਦਿਖਾਉਣ ਨੂੰ, ਕਿ ਇਹ ਨਾ ਕਹਿਣ ਕਿ ਦੂਜਿਆਂ ਦੇ ਅਸਤੀਫੇ ਮੰਗਣੇ ਸੌਖੇ, ਆਪਣੇ ਔਖੇ ਆ। ਮੈਂ ਇਕੱਲੀ ਨਸੀਹਤਾਂ ਨਹੀਂ ਦਿੰਦਾ, ਆਪ ਅੱਗੇ ਲੱਗ ਕੇ ਆਪ ਕਰਾਂਗਾ, ਪਹਿਲਾਂ ਆਪ ਦਊਂਗਾ, ਫਿਰ ਇਹਨਾਂ ਨੂੰ ਕਹਿਣਾ ਕਿ ਹੁਣ ਤੁਸੀਂ ਦਿਓ। ਦੇਖੋ ਇੱਥੇ ਬਠਿੰਡੇ ਹੀ
ਤੁਹਾਡੇ ਸਭ ਦੇ ਸਾਹਮਣੇ ਆ ਬਠਿੰਡੇ ਦੇ ਮੀਡੀਆ ਦੇ ਸਾਹਮਣੇ ਉਹਨਾਂ ਨੇ ਗੁਟਕਾ 'ਚ ਫੜ ਕੇ ਸਹੁੰ ਖਾਧੀ ਸੀ, ਉਹ ਪੂਰੀ ਨਹੀਂ ਕੀਤੀ, ਉਹ ਪੂਰੀ ਨਹੀਂ ਕੀਤੀ। ਉਹ ਜਿਨ੍ਹਾਂ ਨੇ ਗੁਟਕਾ ਫੜ ਕੇ ਸਹੁੰ ਨਹੀਂ ਪੂਰੀ ਕੀਤੀ, ਉਹ ਵਿਧਾਨ ਸਭਾ ਦੇ ਵਿੱਚ ਐਡੇ ਐਡੇ ਵੱਡੇ ਭਾਸ਼ਣ ਦੇ ਕੇ ਉਹਨਾਂ ਨੂੰ ਕਿੱਥੋਂ ਪੂਰਾ ਕਰਨਗੇ। ਮੈਂ ਸਿਰਫ ਅੱਜ ਇਹਨਾਂ ਨੂੰ ਮੰਤਰੀਆਂ ਨੂੰ ਇਹ ਕਹਿੰਦਾ, ਜੋ ਤੁਸੀਂ ਭਾਸ਼ਣ ਦੇ ਵਿੱਚ ਕਿਹਾ ਉਹਨੂੰ ਕਰੋ। ਇਹਨਾਂ ਦੀ ਜੋ ਮਨਸ਼ਾ ਹੈ ਉਹ ਦਬਾਉਂਦੀ ਆ, ਇਹਨਾਂ ਦੀ ਬਿਲਕੁਲ ਮਨਸ਼ਾ ਦਬਾਉਂਦੀ ਆ ਕਿ ਹੁਣੇ ਆ ਟਾਈਮ ਲਗਾ ਦਿਓ, ਜਾਂਚ ਦਾ ਨਾਮ ਲੈ ਕੇ ਟਾਈਮ ਲਗਾ ਦਿਓ, ਉਦੋਂ ਨੂੰ ਲੋਕਾਂ ਨੇ ਬਿਜ਼ੀ ਹੋ ਜਾਣਾ, ਉਦੋਂ ਨੂੰ ਝੋਨੇ ਦੀ ਵਾਢੀ ਆ ਜਾਣੀ ਆ, ਫਿਰ ਬਿਜਾਈ ਆ ਜਾਣੀ ਆ, ਫਿਰ ਉਹ ਤੋਂ ਬਾਅਦ ਲੋਕ ਸਭਾ ਦੇ ਇਲੈਕਸ਼ਨ ਆ ਜਾਣੇ ਆ, ਫਿਰ ਇਹਨਾਂ ਨੇ ਕਹਿਣਾ ਜੀ ਹੁਣ ਇਹ ਇਲੈਕਸ਼ਨ ਆ ਗਏ, ਇਹਦੇ 'ਚ ਨਹੀਂ ਅਸੀਂ ਕੁਛ ਕਰ ਸਕਦੇ, ਇਹਦਾ ਸਿਰਫ ਸਿਆਸੀ ਫਾਇਦਾ ਲਓ, ਇਨਸਾਫ ਕੋਈ ਨਹੀਂ ਦੇਣਾ।